بسم الله الرحمن الرحيم. اللهم كل وليك الحجة ابن الحسن صلواتك عليه وعلى أبائه في هذه الساعة وفي كل ساعة من ساعة الليل والنهار ولي وحافظ وقائد مناصر ودليل من حتى تسكنه أرزك طوعا وتمتعه فيها طویلا. یا رب محمد والے محمد، حاضرین مجلس تے صغیرہ کبیرہ گناہ معاف، سارے والدین دے گناہ معاف، سارے مرحومین دے گناہ معاف، سادات دے بانیان دے جتنے مرحومین اس دنیا تو تر گئے، مالک درجات بلند فرما. سید نظر حسین شاہ اور سمر حسین شاہ، مالک زندگیاں دراز کر. جو لوگ بیٹیاں واسطے پریشان ہیں، نیک نصیب بنا. غزہ فلسطین دے شہداد درجات بلند فرما، ملت دے شہداد درجات بلند فرما، زخمیاں شفا عطا فرما. بوڑھے بچے مستوراں نہتن تے کئی دیہاں دے پیاسن، کربلا والیاں دی پیاس تے صدقہ مالک انہاں دی مدد فرما. ہر شریف دی عزت محفوظ فرما، ہر عزادار دی بیٹی دے نیک نصیب. بلند و نلا مین اکسو سارے پردے والے وارث امام زمن دا جل ظہور. اللہم صلی علی محمد و آل محمد. دعاواں دی قبولیت اور مجلس آزادی قبولیت واسطے باواز بلند صلوات کو. رات دی مجلس ہے، اس گرمی اچ گھر امام زمانہ دے حوالے کر کے دھیاں نال لے کے سادات دے ویڑے چستا جی مکان دے بنائے بیٹھے ہو. میں کو حکم دیتا نے اے جڑیاں مجالس ہیں استقبال محرم میں چانے ہیں، تیرہ راتی دا مہمان ہے، کربلا دا غریب، اور کربلا بالکل کریم ہے. بندے کو انتظار محرم دا چن ویکھ کے رون دے. آغاز محرم دا نو ذلحج تو ہو چکا ہے. سب تو پہلے میاں صاحب لٹیے عباس کی بہن بلا خدا راضی ہو، اللہ گریے اور حیت رحم کرے. ہاتھ کھول چکا کا، میں کو حکم دی چنے سا کو حسین دے علی اکبر دی شہادت سن. مجلس سادات دے بہڑے چے اور آکھا نے سا کو مکمل شہادت سنا. میں اللہ تعالی بچیاں دی زندگی کرے آسے بھائی، اللہ اولاداں تے دیر پا سایہ قائم رکھے. سید نہ آدھے میں نہیں پڑھ، ان آکھ ہے میں سمجھا کے پڑھدا. اے یاد رکھا ہے وقت تہاڈے آرام دے، گرمی بھی ہے ہبا سی ہے، اس تو بے نیاز ہو کے یا آکھا نہ کرو یا سنیا کرو. جتھے علی اکبر پڑھی وے نا اتھے دو ماما آپ باندھے. سید محمد علی لکھنوی پتا کیا ہے، حسین دے ذاکر خطیب علماء، کوشش کیتی کرو تذکرہ علی اکبر دا تھوڑا کیتا کرو. گل تکراری ہو بنجے نا رو سن سن بندے پھر بات دا چن اثر نہیں لین دے. پتہ کتھائیں تذکرہ علی اکبر دا ہوئے تے مومن تھکاوٹ دی وجہ تو، بے توجگی دی وجہ تو اگر ہائے نہ کرے تا
आलिया लैला द मुंड हला के दिए वल जुलुइन डिठा जनाई ले अकबर सोण चलो खुदा रे मैं आया तो सैयदादे में कुदस है हाथ सोए कबीर आले दे कई जवान सतावी अठावी की तादाद तकरीबन वेखो हाथ साथी जिया दौर अल्लाह शालक कोई बुढ़ड़ा प्यो जवान का जनाजा न चा पता नहीं कितनी एक मेहनत होंगी है वालिदैन दी कितने ख्वाब कुर्बान होने प्यो माँ दे अपने बच्चियां को पाल पोस के जवान कर देन इंसान बिल्कुल ज़ईफ है जानवर तो ही ज़ईफ है जेडे नौशाद बैठे हो हर कहते प्यो माँ अमीर नहीं होंगे मजदूर ही होंगे गरीब ही होंगे बच्चे तो बचपन तो लवन लगते अपनी औलादा ले हो वन अगर वालिदैन का साया कायम रवे तो प्यो माँ तो मंगते रहते और को ऐसी खुदा मोहब्बत रखिए वालिदैन दे दिल च औलाद वास्ते मकरूज हो के पुत्रां दे ख्वाब पूरे करने कर्जदार हो के अपने बच्चियां को परवान चढ़ावना ताने सुन के बच्चियां को जवान करना और गल सुनो खुदा सख्त नाराज होंदा है कोई जवान अगर अपने बुढ़े प्यो को तंज करे उफ करे कोई ऐसा सवाल करे जेड़ा उहदे प्यो को तकलीफ देवे भावें मातमी है भावें नमाजी है भावें रोज़ेदार है भावें आज़ादार है जितने नेक साले अमल कर लवे चाचा जै प्यो माँ सताए ना उहदा कोई अमल काबिल कबूल कर अज यार चलो तुस तो वसदे लोग भाई जान खुदा हर सहूलत तो दी किसी मजदूर का बच्चा प्यो तो आम जि खिलौना साइकिल ही मंग लवे ना तो प्यो न मकरूज होना पौंदा रात का वक्त ही वल्ला तंज नहीं लाई मजलसे बंदे गुरबत तो सवाल ला करें निभ दी आँदी मलंग का पुत्र इसलिए सवाल न करे बच्चों पता कि लाया भावे मंग के चाचा लाए बंदे औलाद न पता देवण आले हजार हजार ताना देंदे को सौखा नहीं दे छुड़ेंदे भाई मैं वैसे सलाह देंदे पुत्र नु समझा ले को वाजिब तो नहीं जिस वास्ते तू सवाल वदा करें वादा यार मेरे पुत्र नु केड़ा पता जो मैं गरीब हाँ ओ मासूम है उस मंग ही ले आए मैं फरसा में लहा देसा कबीर आला घर है साडा मेरी जाकरी दी इब्तदा कभी मैं तेरे मिजाज जानना वो पुत्र जेले मस लाए पवे दाढ़ी लाए पवे तो कोई सवाल औखा चक्कर सवारी मंग लवे घर वेच छुड़े सी प्यो को टुकड़ा जमीन दो सी वेच छुड़े सी पुत्र नु लाए दे सी और जेले बुढ़े रल बस न तो कोई लगदाक सी यार जवान पुत्र आई है जरूरी तो नहीं बेघर हो गए हैं रियाया वन बैठे ये पुत्र नु समझा लवे हैं दो गल्ला पुत्र नु चक्कर पता यार मेरा बच्चा है अगर वह जवान हो गया तो मैं कमज़ोर बुढ़ड़ा उदे वास्ते कम आवा ये नाज दी मौसम है खैर है ये वक्त ही गुजर वैसी मैं दुनिया का सहारा तेरे थकावन वास्ते नहीं लिया तेरा जहन करबला ले जावन वास्ते करबला बहुत बड़े नुकसान का नाम है अली अकबर देखो 18 साल फुफी बुरकियां च पाले साल वधदे गए चेहरे दे नकाब वधदे गए भिरा तो मंग के पाले मतलब ना भिरा गरीब है हुसैन भाई वेख लो शजरा च वेखो नानी के दी अमीर मलिकतुल अरब जंदे दस्तरखान ते सोने चांदी दे बर्तन जे बीबी झूठे चाय कदे ना जंदे खजाने दी छां ते उठ बांधे हन हजारा उठां दी कतार एक वक्त तिजारत च निकल दी आई ओ है इमाम हुसैन दी नानी
داد کی ابو طالب دا دسترخوان جتنے رسالت واسطے تبلیغ دی لوڑ پئی تے دسترخوان جناب ابو طالب دا استعمال ہے جناب عمران دا استعمال نان کیوں داد کیوں حسین ہی امیر ہے تے جائیں بھرا تو منگ کے پالے او پے کیوں ہی امیر ہے او صابر ہی امیر ہے امیر عرب جعفر تیار دی نو ہے اللہ کرے تیرے دل تے دستک آ جاوے تیری ایک ہائے پردے داراں تک چلی جاوے اکبر دے لتھے ہوئے چولے بی بی اپنے پترا اونو محمد نو پوا لیا سیدادہ بازار بھیجیا نقاب کرا کے ماتمیوں میرے اکبر کو کہیں دی نظر نہ لگ 18 سال دی کل ظاہری زندگی علی اکبر اپنے پیو تے دو سوال کیتے ایک سوال بچپن اچ کیتس مسجد نبوی اچ بہ کے 5 سال دے ظاہری سن اچ کیتس دل لے جو میں انار کھاواں منہ چمکیا کس بچڑا بے موسم منگے نہیں موسم ہوئے آ تو جتنے آنکھیں میں تن لے دیواں اکبر دے ہائیں بابا زمانہ ہی موسم تے کھاوے تیرا اکبر ہی موسم تے کھاوے اے گل کر کے شہزادہ رونا رخسارا تے ہنجوائیں ہاتھ کھول چا عرش خدا دا حل گیا آواز توحید آئی حسین میرے اکبر نو نروا اے دا رونا میں چنگا نہیں لگا مالک موسم جو نہیں حسین تو کوئی محتاج ہے ہاتھ ودھا انار جانے میں خدا جانا شبیر ہاتھ ودھایا اللہ جانے ہاتھ جنت چایا سجی جنت مدینے آ گئی ایک شاخ اتے 5 تازہ انار پیو دی جھولی اچ بہ کے جڑے کڑیل جوان بیٹھے علی اکبر ایک انار کھا دے میں مسافر ہاں میرے تے کوئی احسان چکرے نا میرے کولو دی قیمت کوئی زیادہ ہویا تو میں دے دروازے تے ون کے شکریہ ادا کر سکدا میرے کول نہیں لاندا ویسے احسان دا بدلہ ہوندا احسان چے تے سوکھے احسان لاندے کہیں دے نے اے دا بدل ہوندا شکریہ انار کھا کے پیو دی داڑھی تلے ہاتھ رکھ کے اکبر بیٹھا دے بابا میں ایک سوچا ہے خالق نو سارے نال کتنا پیار ہے اس 5 بھیجن آ بابا رل کے اللہ دا سجدہ شکر ادا کر دیں پیو پتر سجدہ شکر دی صلاح کیتی جبرائیل ہے حسین اللہ پیادا ہے تیرا دعویٰ نہیں جو میں کہیں دا احسان نہیں رکھدا نہ نانے دا نہ بابے دا نہ ماں دا نہ بھرا دا میں حسین احسان دا بدلہ احسان چکے نا شکریہ نال تا احسان موک ویندن تیرے اکبر سوچے ہک کنار وہ اللہ پیادا ہے میں بھیجن 5 اگر میں اللہ نو دین واسطے تیرا ایو پتر علی اکبر بے موسم لوڑ پائے وجہ پیارا تو نہ کرے سے جڑا حاضر آئی وہ ہائے نکلی حسین لادے وان اللہ نو آکھ ایک اکبر آکھی ہے میں نال عباس دے سا میں قاسم دے سا میں اون دے سا میں محمد دے سا میں اوئی دے سا جڑا ماں دی جھولی اچ بولی خدا راضی ہوئے اللہ تو نے گریے تے رحم کرے دوجہ سوال کی تس 18 سال دی عمر چ تے منگی اس موت حسین کہ موت دی اجازت جو منگی ہے کلا اولاد تے پیو دا حق تے نہیں ہوندا ماواں دی محنت ہوندی ہے ماواں دا ہی جوان پتراں تے حق ہوندا ون پہلے ماں تو اجازت لایا سوشل میڈیا دا دور ہے ماہ رمضان اچ ایک بچے دے گل تے ڈور پھری آئی فیصلہ باد روزے نال آئی افطاری دا سامان لون پہ وینا قاتل ڈور گلا کٹ چھوٹ ان خود نہیں میاں صاحب پتہ نہیں لگا جو میرے نال بنی کے بندے ویڈیو بنا لیندن اج حادثہ ہویا نیٹ تے چڑھ گیا گلیاں چ ایک بہن بندے وی کھیندے کھلوتے اوہی کہ ویڈیو بنا کے چاڑی حادثے محلے دا بچہ ہائی اس عزادار دے او دیکھو غلط ذہن نہیں او ایک تسلی کرن واسطے سنیانی تا کھڑا ہی او دی ماں کول ٹر گیا اونوں ویڈیو وی کھائی سی میں کو روڈ تے ہاتھ سویا میں ویڈیو ویکھی تسلی ہے تیرا پوتر تا نہیں
ਉਹਦਾ ਸੱਕਾ ਪੁੱਤਰਾ ਹੀ ਚਾਚਾ, 7 ਘੰਟੇ ਮਾਂ ਨਹੀਂ ਤੱਗੀ, ਮਾਂ ਮਰ ਗਈ। ਹੁਸੈਨ ਦਾ ਹੌਸਲਾ ਵੇਖ, ਪੁੱਤਰ ਕਫਨ ਮੰਗਿਆ, ਹੁਸੈਨ ਆ ਕੇ ਪਹਿਲੇ ਮਾਂ ਤੂੰ ਇਜਾਜ਼ਤ ਲੈ, ਜਿਹੜੀ ਹੌਸਲੇ ਆ ਤੁਸੀਂ ਅਕਬਰ ਦੀ ਮਾਂ ਸੀ, ਕਦਮਾਂ 'ਤੇ ਹੱਥ ਰੱਖ ਕੇ ਤੇ ਬਾਬਾ ਜਿਹਦੇ ਕੋਲ ਇਜਾਜ਼ਤ ਵਾਸਤੇ ਹੁਣ ਪਿਆ ਤੁਰੇ ਨੇ, ਮੈਂ ਕੱਲ੍ਹ ਰਾਤ ਦੀ ਇਜਾਜ਼ਤ ਲੈ ਲਈ। ਇੱਥੇ ਜ਼ਾਕਰਾਂ ਅਲੈਦਾ ਮਜ਼ਮੂਨ ਪੜ੍ਹਿਆ, ਫਰਮਾਇਆ ਆਲੀਆ ਤੇਰੇ ਪਾਲਣ ਵਾਲੀ ਮਾਂ ਹੈ, ਵੰਝ ਆਪਣੀ ਮਾਂ ਤੂੰ ਇਜਾਜ਼ਤ ਲੈ। ਅਕਬਰ ਆਦੇ ਬਾਬਾ ਭਲਾ ਹੋਵੇ ਚਾਚੇ ਗਾਜ਼ੀ ਦਾ, ਜੇ ਰਾਤੀ ਮੈਨੂੰ ਮਾਂ ਨਾਲ ਮਿਲਾਏ, ਜਿਹੜੇ ਪਹਾਰਾ ਖੜੇ ਦਿੰਦੇ ਅਸੀਂ, ਅਤੇ ਇਹ ਜਿਹੜਾ ਮੇਰੇ ਬਦਨ 'ਤੇ ਚੋਲਾ ਹੈ ਨਾ, ਕਮੀਜ਼ ਪੋਸ਼ਾਕ, ਇਹ ਮੈਨੂੰ ਮੇਰੀ ਮਾਂ ਪਵਾਈ ਹੈ। ਜਿਹੜਾ ਸ਼ੀਆ ਹੈ ਮਾਂ ਦੀ ਝੋਲੀ ਤੋਂ ਆਜ਼ਾਦਾਰ ਹੈ, ਜਿਹੜੇ ਕਮੀਜ਼ ਹੁਸੈਨ ਪੜ੍ਹੇ ਤਾਂ ਲਿਖਿਆ ਹੋਇਆ ਕੁੱਲੋ ਨਫਸਿਨ ਜ਼ਾਇਕਤੁਲ ਮੌਤ ਕਾਲੂ ਇਨਾ ਲਿਲਾਹਿ ਵ ਇਨਾ ਇਲੈਹਿ ਰਾਜਿਊਨ। ਅੱਛਾ ਮਾਂ ਤੂੰ ਇਜਾਜ਼ਤ ਲੈ ਆ, ਮੈਂ ਤੈਨੂੰ ਕਫਨ ਪਵਾਵਾਂ। ਉਸ ਲਿਬਾਸ ਨੂੰ ਹੁਸੈਨ ਕਫਨ 'ਚ ਬਦਲ ਛੋੜਿਆ। ਕੋਈ ਅਜਿਹਾ ਘਰ ਨਹੀਂ ਜਿਸ ਘਰ ਨੂੰ ਮੌਤ ਨਹੀਂ ਰੁਆਇਆ, ਜੇ ਘਰ ਭਾਈਜਨ ਜਨਾਜ਼ਾ ਨਹੀਂ ਨਿਕਲਿਆ। ਗਿਰੇਬਾਨ ਚਾਹ ਕੀ ਤਾਂ ਮਾਂ ਖੇਮੇ ਦੇ ਦਰ 'ਤੇ ਵੇਦੀ ਖੜੀ ਗਈ, ਮਾਂ ਸ਼ੁਕਰ ਪੜਿਆ। ਸੱਜਾ ਪਾਸਾ ਚਾਹ ਕੋਇਆ ਮਾਂ ਅਲਹਮਦੁਲਿਲਾ ਪੜਿਆ, ਖੱਬਾ ਪਾਸਾ ਚਾਹ ਕੋਇਆ ਮਾਂ ਫਿਰ ਸ਼ੁਕਰ ਪੜਿਆ। ਹੁਸੈਨ ਕਮਰਬੰਦ ਵਧਾਇਆ, ਮਾਂ ਸ਼ੁਕਰ ਪੜਿਆ। ਅਰਬ ਅਮਾਮਾ ਸਰ 'ਤੇ ਰੱਖਦੇ ਨੇ, ਅਮਾਮਾ ਗੋਲ ਆਉਂਦਾ, ਸਾਡੀ ਜ਼ਾਕਰੀ ਕੱਚੀ ਚਨਾ ਇਹਨਾਂ ਪੱਗ ਪੜੀ। ਇਹ ਆਪਣੇ ਬਰੇ ਸਗੀਰ ਦੇ ਕਲਚਰ ਨੂੰ ਜ਼ਹਿਨ 'ਚ ਰੱਖ ਕੇ ਅੱਲਾ ਦਰਜਾਤ ਬੁਲੰਦ ਕਰੇ ਚਾਚੇ ਰਿਆਜ਼ ਸ਼ਰਤ ਤੋਵਾਲ ਵਾਲੇ ਦੇ, ਉਹਨਾਂ ਕਰੇ ਜਵਾਨ ਜਿਤਨੇ ਅਮਾਮੇ ਦੇ ਪੇਚ ਬਣਦੇ ਹਨ, ਹੁਸੈਨ ਪੁੱਤਰ ਦੀ ਤਾਤੁਲ ਹਨਕ 'ਤੇ ਪੂਰੇ ਇਨ ਤਿਆਰ ਕੀਤਾ ਜਿਵੇਂ ਜੀਂਦੇ ਅਕਬਰ ਕੋ ਹੁਸੈਨ ਦਫਨਾਉਣਾ ਹੋਵੇ। ਪਹਿਲਾ ਹੋਵੇ, ਪਹਿਲਾ ਹੋਵੇ, ਖੁਦਾ ਹਾਏ ਤੇ ਰਾਜ਼ੀ ਹੋਵੇ, ਅੱਲਾ ਮਾਤਮ ਤੇ ਰਾਜ਼ੀ ਹੋਵੇ, ਅੱਲਾ ਦੁਨੀਆ ਵੀ ਦੁੱਖਾਂ ਤੋਂ ਅਮਾਨ ਦੇਵੇ। ਕਫਨ ਪਵਾ ਕੇ ਸ਼ਬੀਰ ਅਲੀ ਅਕਬਰ ਨੂੰ ਖੈਮੇ ਤੋਰੇ, ਆਪ ਚੜਾਏ ਉਕਾਬ ਦੀ ਜੀਨੇ ਸਵਾਰ ਕਰਕੇ ਭੇਜਿਆ। ਔਰ ਇੱਕ ਲਫ਼ਜ਼ ਮੇਰਾ ਬਾਬਾ ਪੜਦਾ ਵੇ, ਖੈਮੇ ਚਾਏ ਹਾਈ ਜੀਂਦਾ ਤੇ ਮੰਜ਼ਰ ਜਨਾਜ਼ੇ ਵਾਲਾ, ਅਸਾਂ ਰੋਵਣਾ ਹੋਵੇ ਭਾਈਜਾਨ, ਰੋਵਣਾ ਹੋਵੇ ਆਪਣੇ ਘਰ ਮਜਲਸ ਕਰਦੇ ਹੋ, ਬਾਬਲ ਹਵਾਈ ਦੇ ਜਨਾਜ਼ੇ ਦਾ ਇਨਕਾਦ ਹੁੰਦਾ, ਭਾਈਜਾਨ 12 ਮੁਹਰਮ ਕਰਦੇ ਹੋ, ਕਿਸੇ ਨਾ ਕਿਸੇ ਸ਼ਬੀ ਦਾ ਇਹਤਮਾਮ ਹੁੰਦਾ, ਬੰਦੇ ਮਜਲਸ ਕਰਾ ਕੇ ਗਿਰੀਏ ਵਾਸਤੇ ਭਾਈਜਾਨ, ਜੇ ਅਮੀਰੇ ਕਾਇਨਾਤ ਦੀ ਸਭ ਵੀ ਚਾਹੁੰਦੇ ਹੋ ਤਾਂ ਅਮੀਰ ਦਾ ਜਨਾਜ਼ਾ ਬਰਾਮਦ ਕਰਾਉਂਦੇ ਹੋ, ਬਾਦਸ਼ਾਹ ਹਸਨ ਦੀ ਮਖਸੂਸੀ ਕਰਾਉਂਦੇ ਹੋ ਤਾਂ ਤੀਰਾਂ ਵਾਲਾ ਜਨਾਜ਼ਾ ਮੋਮਿਨੀਨ ਕੋ ਦਿਖਾਉਂਦੇ ਹੋ, ਉਹ ਗਿਰੀਏ ਦਾ ਸਬਬ ਹੁੰਦਾ, ਲੋਕਾਂ ਦਾ ਗਿਰੀਆ ਵੱਧ ਵੈਂਦਾ। ਮਾਤਮ ਕਰਨਾ ਹੋਵੇ ਸਖਤ 'ਚ ਕੋਈ ਨਹੀਂ ਜ਼ੰਜੀਰ ਮਰੇਂਦਾ, ਯਾ ਹੁਸੈਨ ਦੀ ਸਦਾ ਬੁਲੰਦ ਹੁੰਦੀ ਹੈ, ਨੋਹਾ ਖਾਨ ਨੋਹਾ ਪੜਦਿਨ ਤਾਂ ਫਿਰ ਜ਼ੰਜੀਰ ਚੱਲਦਾ। ਪਹਿਲਾ ਵਾਹ ਵਹਿਲਾ ਬਗੈਰ ਜ਼ਾਕਿਰ ਦੇ, ਪਹਿਲਾ ਮਾਤਮੀ ਹਲਕਾ ਬਗੈਰ ਕਿਸੇ ਜ਼ਾਕਿਰ ਨੋਹਾ ਖਾਨ ਦੇ, ਉਹ ਕਰਬਲਾ ਧੰਮੀਲੇ ਖੈਮੇ ਚੋ। ਮੈਨੇ ਇਹ ਤਾਂ ਅੰਦਾਜ਼ਾ ਨਹੀਂ ਵੀ ਤੁਹਾਡੇ ਕਿਤਨੇ ਹਨ, ਕੋਈ ਇਹ ਜੇ ਅੱਜ ਕੱਲ੍ਹ ਤਾਂ ਘਰ ਹੈ ਕੋਈ ਨਾ ਜਿਹਨਾਂ ਦਾ ਕੋਈ ਪੁੱਤਰ ਬਾਹਰ ਕਮਾਉਣ ਲੱਗਿਆ ਖੜਾ, ਕਹਿੰਦੇ ਸਾਊਦੀ ਦੁਬਈ, ਕਬੀਰ ਵਾਲੇ ਦਾ ਬੰਦਾ ਜੇ ਲਾਹੌਰ ਇਸਲਾਮਾਬਾਦ ਮਜ਼ਦੂਰੀ ਕਰਦਾ, ਉਹੀ ਤਾਂ ਪ੍ਰਦੇਸ ਖੜਾ ਕਟੇਂਦਾ, 6-6 ਮਹੀਨੇ ਬੰਦੇ ਘਰ ਨਹੀਂ ਆ, ਮਜਬੂਰੀ ਤੋਂ ਬੁੱਢੜੇ ਪਿਓ ਮਾਂ ਆਪਣੇ ਪੁੱਤਰਾਂ ਨੂੰ ਬਾਹਰ ਗਲੇ ਨੇ। ਜਿਹੜੇ ਜਵਾਨ ਬੈਠੇ ਹੋ, ਜਦੋਂ ਪੁੱਤਰ ਪ੍ਰਦੇਸ ਵਹਿੰਦਾ ਪਿਆ ਹੋਵੇ, ਇੱਕ ਦਿਨ ਪਹਿਲੇ ਖੈਰਾਤ ਆਉਂਦੀ, ਪੂਰੇ ਖਾਨਦਾਨ ਕਬੀਲੇ ਕੋ ਦਾਵਤ ਆਉਂਦੀ, ਉਹ ਘਰ ਚਾਨਣ, ਬਿਰਾ ਪੁੱਪੀਆਂ ਭੈਣਾਂ ਚਾਚੀਆਂ ਮਾਸੀਆਂ ਮਾਂ ਪਿਓ ਮਾਮੇ, ਜਿਹੜਾ ਬਾਹਰ ਕਮਾਉਣ ਪਿਆ ਵੈਂਦਾ ਹੋਵੇ, ਜਿਹਦਾ 2 ਸਾਲ 3 ਸਾਲ 5 ਸਾਲ ਦਾ ਵੀਜ਼ਾ ਹੋਵੇ, ਉਹ ਕੋ ਮਾਂ ਮਿਲ ਸੀ ਨਾ ਆਖਰੀ ਵੇਲੇ, ਤਾਂ ਲੋਕਾਂ ਦੇ ਸਾਹਮਣੇ ਹਸਤੀ ਖੜੀ ਉਸ, ਮੇਰੇ ਪੁੱਤਰ ਸਫ਼ਰ 'ਚ ਪਰੇਸ਼ਾਨ ਨਾ ਹੋ, ਜਿਹੜੇ ਪੁੱਤਰ ਟੁਰ ਵੇ ਸੀ ਮਾਂ ਰੱਜ ਕੇ ਰੋ ਸੀ, ਕੋਈ ਭੈਣ ਮਿਲਣਾ ਸੀ ਰਸ਼ 'ਚ ਮੁਸਕਰਾ ਕੇ ਮਿਲ ਸੀ, ਜਿਹੜੇ ਟੁਰ ਵੇ ਸੀ ਤਾਂ ਰੋ ਸੀ, ਪਿਓ ਜਿਹਦਾ ਹੀ ਤਰਕੜਾ ਖੜਾ ਹੋਵੇ ਨਾ, ਜਿਹੜੇ ਪੁੱਤਰ ਕੰਢ ਵਲਾ ਕੇ ਟੁਰਦਾ ਇੱਕ ਦਫ਼ਾ ਰੋਂਦਾ ਜ਼ਰੂਰ।
ਤੇਰੇ ਮੇਰੇ ਦਾ ਪਤਾ ਹੁੰਦਾ ਇਸ 2 ਸਾਲਾਂ ਬਾਅਦ ਫਲਾਣ ਡੇਟ 'ਤੇ ਵੱਲਣਾ, ਇਸ 5 ਸਾਲਾਂ ਬਾਅਦ ਵੱਲਣਾ, ਫਲਾਂ ਤਾਰੀਖ ਨੂੰ ਇਹਦਾ ਵੀਜ਼ਾ ਮੁੱਕਣਾ, ਟਿਕਟ ਲੈ ਕੇ ਘਰ ਆ ਵੰਜਣਾ। ਸਿਰਫ ਆਪਣਿਆਂ ਦੀ ਜੁਦਾਈ, ਆਪਣਿਆਂ ਦਾ ਹਿਜਰ, ਇਤਨਾ ਇੱਕ ਭਾਈ ਅਲੀ ਗਮਜ਼ਦਾ ਕਰਦਾ ਹੈ ਜੋ ਬੰਦੇ ਰੋਂਦੇ ਨੇ। ਅਤੇ ਜਿੱਥੇ ਆਇਆ ਹੀ ਨੌਜਵਾਨ ਕਫਨ ਪਾ ਕੇ ਖੜਾ, ਕੋਹਰਾਮ ਬੁਲੰਦ ਹੋਏ, ਮਾਤਮ ਸ਼ੁਰੂ ਹੋਏ, ਕਬੀਰਾ ਲਿਆ ਲਿਆ ਮੇਰਾ ਬਾਬਾ ਫੜਦਾ ਹੱਥਾਂ ਨਾਲ ਨਹੀਂ ਜ਼ੈਨਬ ਪੱਥਰਾਂ ਨਾਲ ਮਾਤਮ। ਕੋਈ ਆਦੀਏ ਵਸ ਮਦੀਨਾ, ਕੋਈ ਆਦੀਏ ਬਰਬਾਦ ਮਦੀਨਾ, ਕੋਈ ਆਦੀਏ ਵਾ ਮੁਹੰਮਦ, ਕੋਈ ਆਦੀਏ ਵਾ ਅਲੀਆ। ਹੱਥ ਖੁੱਲਿਆ ਜਿਹੜੇ ਅਲੀ ਅਕਬਰ ਦੇ ਮਾਤਮੀ ਆ, ਸਭ ਤੋਂ ਪਹਿਲੇ ਉਮਾ ਮਿਲਣ ਆਈ ਜੇ 18 ਸਾਲ ਪੁਰਖੀ ਚ ਪਲ। ਆਦੀਏ ਅਕਬਰ ਸੱਜੀ ਰਕਾ ਵਿੱਚ ਮੈਂ ਤੇਰਾ ਸੀਨਾ ਚੁਣ, ਜਵਾਨ ਬੇਸ਼ੱਕ ਹਾਇ ਨ ਕਰੇ ਜਿਹੜਾ ਸਾਲ ਬਾਅਦ ਭਾਈ ਜਾਨ ਘਰ ਆਇਆ ਹੋਏ, ਮਾਸੀ ਨੱਚਮੇ ਹੋਵੇ, ਦਰਜੇ ਦੀ ਸਿੱਖਦੀ ਵਧੀ ਹੋਵੇ ਮਾਂ, ਜਦੋਂ ਲਿਖਣੇ ਪੁੱਤਰ ਨੂੰ ਮਿਲਦੀਆਂ ਮਾਵਾਂ ਪੁੱਤਰਾਂ ਦੀਆਂ ਦਹੜੀਆਂ ਚੁੰਮਦੀਆਂ। ਹੱਥ ਖੁਲਾਏ ਯਾਰ ਬੰਦਾ ਹੱਥ ਕਦੀ ਮਾਤਮ ਵਾਸਤੇ ਨਹੀਂ ਉੱਠੀਂਦਾ, ਹਾਏ ਨਾ ਕਰ ਸਕੇ ਅਲੀ ਅਕਬਰ ਦੇ ਮਾਤਮੀਆਂ ਤੇਰਾ ਸ਼ੁਮਾਰ ਹੋਵੇ, ਹੱਥ ਸੀਨੇ ਯਾ ਸਰ ਤੇ ਜ਼ਰੂਰ ਆਵੇ। ਉਹ ਜਵਾਨੋ ਮਾਵਾਂ ਸਰ ਚੁੰਸ ਪੇਸ਼ਾਨੀ ਦਾ ਬੋਸਲੇ ਸਿਨ, ਨਾ ਦਿਲ ਪਿਆਰ ਜਦੋਂ ਸੀ ਮਾਵਾਂ ਜਵਾਨ ਪੁੱਤਰਾਂ ਦੇ ਹੱਥ ਚੁੰਮ ਲੈ ਸਿਨ। ਅਕਬਰ ਦੀ ਮਾਂ ਅਕਬਰ ਦਾ ਸੀਨਾ ਚੁੰਮਿਆ, ਉਹ ਅਧਰਾ ਤਲ ਮਿੱਟੀ ਤੇ ਬਾਇ ਕਰੋ ਮਣਾਲਾ, ਉਹ ਅਲੀ ਅਕਬਰ ਦਾ ਮਜਮੂਨ ਜਿਵੇਂ ਲਵਣ ਲਤਸ ਸੈਯਦ ਆਏ ਸਾਜੀ ਮੈਂ ਤਰਾ ਹੁਕਮ ਲਿਆ। ਅਕਬਰ ਆਖਿਆ ਅੰਮਾ ਸੀਨਾ ਕੇ ਚੁੰਮਿਆ, ਯਾਦੀ ਮੈਂ ਪਹਿਲੀ ਦਫ਼ਾ ਚੁੰਮਿਆ, ਤੇਰਾ ਬਾਬਾ 18 ਸਾਲ ਤੋਂ ਚੁੰਮਦਾ ਆਉਂਦਾ, ਜਦਾਂ ਹੀ ਤਹੱਜੁਦ ਦਾ ਵੇਲਾ ਹੋਇਆ ਤੇਰਾ ਸਿਰਾਂ ਦੀ ਮਸੱਲਾ ਯਾ ਹੁਸੈਨ, ਭਲਾ ਕੁਲਾ ਕਰੋ ਬਣਾ ਲੈ, ਭਲਾ ਵੈਣ ਕਰ ਕਰੋ ਬਣਾ ਲੈ, ਭੈਣਾਂ ਦਾ ਨਸੀਬਾ ਆਦੀਏ ਹਰ ਦੌਰ ਕਾ ਮਾਤਮ ਕਰੋ ਯਾਰ। ਬਾਹਰ ਖਲੋਤੇ ਜਿਹੜੇ ਅਲੀ ਅਕਬਰ ਦੇ ਮਾਤਮੀ ਆ, ਆਦੀਏ ਹਰ ਦੌਰ ਕਾ ਲਵਾਲ ਪੜ੍ਹਨ ਦੇ ਬਾਪ, ਖੁਦਾ ਰਾਜ਼ੀ ਹੋਵੇ ਅੱਲਾ ਤਰੀਆਂ ਔਲਾਦਾਂ ਤੇ ਤੁਹਾਡਾ ਸਾਇਆ ਦੇਰ ਪੱਕਾ ਇਮਰ। ਅੱਲਾ ਅਲੀ ਅਕਬਰ ਦਾ ਸਦਕਾ ਜਿਤਨੇ ਬੇ ਔਲਾਦ, ਜਿਤਨੀਆਂ ਭੈਣਾਂ ਸਿੱਖਦੀਆਂ ਉਹਨਾਂ ਨੂੰ ਮਾਤਮੀ ਅਤਾ ਫਰਮਾ। ਭਾਈ ਜਾਨ ਦੁਆ ਵਿਦਾ, ਮੁਹਰਮ ਦੀ ਮਜਲਸ ਆਈ ਰੇਜ਼ਾ ਨਜਫ 2 ਸਾਲ ਪਹਿਲੇ ਆ, ਤਿਆਰੀ ਤੇ ਅਲੀ ਅਕਬਰ ਦਾ ਭਾਈ ਅਲੀ ਰਜ਼ਾ ਜਨਾਜ਼ਾ ਬਰਾਮਦ ਹੋ ਗਿਆ। ਭਾਈ ਮੁਬਸ਼ਿਰ ਮਾਂ ਮਿਲਣ ਆਈ ਅਕਬਰ ਦੀ ਮਾਂ, ਅਦੀ ਅਕਬਰ 18 ਸਾਲ ਤੋਂ ਇੱਕ ਹਸਰਤ ਲਈ ਵਧੀਆਂ, ਅੱਜ ਬੀਬੀਆਂ ਦੇ ਸਾਹਮਣੇ ਸਵਾਲ ਪਈ ਕਰਦੀਆਂ, ਮੈਂ ਖਾਲੀ ਨਾ ਬੁਲਾਵੇਂ। ਅਕਬਰਾ ਦੇ ਅੰਮਾ ਹੁਕਮ ਕਰ ਬੀਬੀ ਅਦੀ ਜੀ ਕਹੋ, ਮੈਂ ਲਹਿੰਦੀ ਮਾਂ ਸੱਚ ਮਾਂ ਹੋ ਜਾਂਦਾ ਹੱਥ ਆਜ਼ਾਦ ਹੈ। ਅਕਬਰ ਝੁਕਿਆ ਮਾਂ ਬੋਸਾ, ਖੁਦਾ ਰਾਜ਼ੀ ਹੋਵੇ ਯਾਰ, ਅੱਲਾ ਤਰੀ ਆਇਤ ਰਹਿਮ ਕਰੇ, ਅੱਲਾ ਤਰੀਆਂ ਆਵਾਜ਼ਾਂ ਤੇ ਰਹਿਮ ਕਰੇ, ਮੈਂ ਹਰ ਆਜ਼ਾਦਾਰ ਦਾ ਨੌਕਰਾ। ਉਹ ਜਵਾਨੋ ਮਾਤਮੀਓ, ਸੈਯਦ ਅਲੀ ਦਾ ਇੱਕ ਆਜ਼ਾਦਾਰ ਆਈ ਮਾਸਟਰ ਸਾਹਿਬ ਮਜਮੇ ਚ ਜ਼ਾਕਿਰ ਬੈਠੇ ਹਨ, ਆਸੇ ਬਾਈਨਾਂ ਦੇ ਮੂੰਹ ਚੋਂ ਨਿਕਲੇ ਹੋਏ ਜੁਮਲੇ ਮਾਤਮੀਓ, ਮੈਂ ਮਜਲਸਾ ਮੁਕਦੀਆਂ ਵੇਖੀਆਂ ਉਸ ਆਜ਼ਾਦਾਰ ਦੇ ਲਫ਼ਜ਼ ਤੇ। ਉੱਠ ਖਲੋਤਾ ਜਜ਼ਬਾਤ ਚ ਮਾਤਮ ਕਰੇਂਦਾ ਹੋਇਆ, ਆਦਰ ਰਿਜ਼ਵਾਨ ਹੁਸੈਨ ਦਾ ਜ਼ਾਕਿਰੇ, ਜਿੱਥੇ ਅਲੀ ਅਕਬਰ ਦਾ ਇਹ ਵੀ ਤਾਂ ਫੜੇ, ਇਹ ਲਫ਼ਜ਼ ਜ਼ਰੂਰ ਫੜੇ, ਚੁੰਮਦੀ ਅਕਬਰ ਨੂੰ ਰਹੀ ਵੇਦੀ ਜ਼ੈਨਬ ਨੂੰ ਰਹੀ, ਦੁਆ ਅਲਮਾ ਵਾਲੇ ਨਾ ਦੇਂਦੀ ਰਹੀ, ਆਦੀ ਆਇਸ਼ਾ ਲਾ ਅੱਬਾਸ ਦਾ ਫਜ਼ਲ ਜੀਵੈ, ਆ ਜਾਏ ਮਹਿਲ
ਆ ਮੈਲੋ ਕਰਾਂ ਆਲੀਆ ਨੂੰ ਖੜੀ ਵੇ ਦੀਏ ਮੱਥਾ ਪਾਲਣ ਵਾਲੀ ਨਾਰਾਜ਼ ਹੋਵੇ ਅੱਜ ਮਾਂ ਬਣ ਕੇ ਬੋਸੇ ਪੀ ਲੈਂਦੀ ਹਰਾ ਖਿੱਚਾਂ ਸੂਏ ਉਹ ਬੰਦਾ ਸ਼ਕੀਉਲ ਕਲਬ ਉਸ ਬੰਦੇ ਦਾ ਪੱਥਰ ਦਾ ਕਲੇਜਾ ਰਿਵਾਇਤ ਚ ਉਸ ਬੰਦੇ ਦਾ ਪੱਥਰ ਦਾ ਕਲੇਜਾ ਹੈ ਜਿਹੜਾ ਹੁਸੈਨ ਦੇ ਅਕਬਰ ਤੇ ਛੜੀ ਹਾਏ ਨਹੀਂ ਕਰ ਸਕਦਾ ਕੋਈ ਐਸਾ ਘਰ ਨਹੀਂ ਮੈਂ ਦੁਨੀਆ ਦਾ ਸਹਾਰਾ ਪਿਆ ਲੈਣਾ ਕੋਈ ਐਸਾ ਘਰ ਨਹੀਂ ਮਾਰ ਸਾਹਿਬ ਜਿਨ ਮੌਤ ਨਰਵਾਇਆ ਹੋਵੇ ਪਿਓ ਮਾਂ ਦਾ ਸਾਇਆ ਹਟ ਜਾਵੇ ਘਰਾਂ ਦੀ ਤਰਤੀਬ ਬਦਲ ਵੈਂਦੀ ਏ ਕਬੀਰਾ ਲਿਆ ਲਿਆਓ ਅਗਰ ਕਿਸੇ ਘਰੋਂ ਪਿਓ ਦਾ ਜਨਾਜ਼ਾ ਨਿਕਲੇ ਘਰ ਚ ਵੱਡੇ ਭਰਾ ਪਿਓ ਬਣਦੇ ਨੇ ਪਿਓ ਦੀ ਦਸਤਾਰ ਸਰ ਤੇ ਨਹੀਂ ਰੱਖਦੇ ਜਿਹੜੇ ਵੱਡੇ ਹੋਏ ਲੋ ਪਿਓ ਬਣ ਵੇਲੇ ਜਿਹੜੇ ਛੋਟੇ ਹੋਏ ਲੋ ਪੁੱਤਰ ਬਣ ਵੇਲੇ ਚਲਾ ਜਾਵੇ ਉਹ ਬੰਦਾ ਜਿਹੜਾ ਮੁਕਾਣੀ ਬਣ ਕੇ ਆਇਆ ਇਤਿਹਾਸ ਨਹੀਂ ਕਰ ਸਕਿਆ ਭਾਈ ਜਾਨ ਤ੍ਰੀ ਬੀਬੀ ਮਿਲਣ ਆਈ ਜਿਹਦੇ ਹੱਥਾਂ ਤੇ ਮਹਿੰਦੀ ਆਈ ਜਿਹੜੀ ਚਾਚੇ ਦੀ ਲੋ ਬਣੀ ਜਿਹੜੀ ਲਾਜੇ ਬਾਦ ਲੁੱਟੀ ਗਈ ਹੈ ਜਿਹਦਾ ਹੱਥ ਆਜ਼ਾਦ ਹੋਇਆ ਕਰਬਲਾ ਚ ਬਣਾਈਏ ਮਜਲਾਸ ਪਰਦੇ ਚ ਬੈਠੀਆਂ ਮਾਵਾਂ ਭੈਣਾਂ ਬੈਠੀਆਂ ਤ੍ਰਿਆ ਵੀ ਤਈ ਮੈਂ ਤੁਹਾਡੇ ਹਿੱਸੇ ਦਾ ਪੜ ਰਿਹਾ ਭੈਣ ਹੱਥ ਚੁੰਮੇ ਮਾਸਟਰ ਸਾਹਿਬ ਮਦੀਨੇ ਦਵਾਈ ਕਰਕੇ ਆਦੀ ਸੁਗਰਾ ਤਾਂ ਗਲ ਆਦੀ ਅਖਬਾਰ ਸਿਹਰੇ ਲਈ ਫਿਰਾ ਕਫਾ ਇਹਨੇ ਬੰਦੇ ਘਰ ਪਏ ਜਨਾਜ਼ੇ ਸੁਹੇਲੇ ਜਿਹੜਾ ਇਹ ਵੇਲਾ ਰਾਤ ਦਾ ਹੋਵੇ ਆ ਚਾਚਾ ਪੁੱਤਰ ਜਨਾਜ਼ੇ ਛੋੜ ਕੇ ਸੰਪੂਰਨ ਲੋਕ ਇਤਰਾਜ਼ ਨਹੀਂ ਕਰੇਂਦੇ ਆ ਜਿਹੜਾ ਨਹੀਂ ਰੋ ਸਕਿਆ ਮੋਮਿਨ ਦੀ ਹਾਏ ਨੂੰ ਮੈਂ ਆਮੀਨ ਸਮਝਣਾ ਮੈਂ ਦੋ ਦੁਆਵਾਂ ਮੰਗਣ ਲੱਗਾ ਅੱਲਾ ਸਾਲਾ ਕੋਈ ਗੁੱਠੜਾ ਪਿਆ ਜਵਾਨ ਦਾ ਜਨਾਜ਼ਾ ਨੱਚਾ ਤੇਰੀ ਹਾਏ ਆਮੀਨ ਆਈ ਮੈਂ ਦੂਈ ਦੁਆ ਮੰਗਣ ਲੱਗਾ ਪਿਓਆ ਦੇ ਜਨਾਜ਼ੇ ਚੈਂਦੇ ਆਏ ਆ ਸਾਰੇ ਹਾਏ ਕਰੇ ਆਏ ਹਾਏ ਤੁਹਾਡੀ ਆਮੀਨ ਸ਼ੁਮਾਰ ਹੋਵੇ ਆ ਅੱਲਾ ਚੱਲ ਕੋਈ ਜਵਾਨ ਫਿਰਾ ਦਾ ਜਨਾਜ਼ਾ ਫਿਰਾ ਲੱਛਾ ਫਿਰਾ ਬਾਜ਼ੂ ਹੁੰਦਾ ਫਿਰਾ ਕਮਰ ਦਾ ਬੱਲਾ ਹੋਏ ਜਵਾਨ ਜਨਾਜ਼ਿਆਂ ਤੇ ਨਾ ਰੋਵੇਂ ਤਾਂ ਲੋਕ ਗਿਲਾ ਨਹੀਂ ਕਰੇਂਦੇ ਜੇ ਥੱਕ ਨਾ ਗਏ ਹੋਵੋ ਰੂਹਾਨੀਅਤ ਵਾਲੀ ਮਜਲਿਸ ਮੇਰੀਆਂ ਸੈਂਕੜਾ ਮਜਲਿਸ ਤਿਆਰੀ ਤਵੀਆਂ ਸਹਿ ਮੁਕੰਮਲ ਹੋਈਆਂ ਪਰਦਾਦਾਰ ਮਿਲਦੇ ਰਹੇ ਭਾਈ ਮੁਬਸ਼ਰ ਅਕਬਰ ਉਕਾਬ ਦੀ ਜੀਨੇ 'ਚ ਬੈਠਾ ਰਿਹਾ ਪਰਦਾਦਾਰ ਮਿਲਦੇ ਰਹੇ ਅਕਬਰ ਉਕਾਬ ਦੀ ਜੀਨੇ 'ਚ ਬੈਠਾ ਰਿਹਾ ਪਰਦੇਦਾਰ ਮਿਲ ਲਿਆ ਦਰਜਾਤ ਬੁਲੰਦ ਹੋਏ ਮੇਰਾ ਚਾਚਾ ਹਾਫਿਜ਼ ਹਸਨੈਨ ਅਲੀ ਫੁਰਾ ਲਿਆ ਮੇਰਾ ਬਾਬਾ ਮਰਹੂਮ ਮੌਲਵੀ ਕਿਰਾਏ ਜਿਹਨਾਂ ਸੁਣਿਆ ਹੈ ਤੁਹਾਡੇ 'ਚ ਜ਼ਿੰਦਗੀ ਗੁਜ਼ਾਰ ਕੇ ਗਏ ਆ ਉਹ ਫੜਦੇ ਆਏ ਘੋੜੇ ਤੋਂ ਲਹਿਆ ਹੈ ਉਸ ਖੇਮੇ 'ਚ ਆਇਆ ਹੈ ਜਿੱਥੇ 22 ਸਾਲ ਦਾ ਬੁੱਢੜਾ ਸੁੱਤਾ ਹੋਇਆ ਖੁਦਾ ਰਾਜ਼ੀ ਹੋਵੇ ਉਹ ਯਾਰ ਜਿਹਦਾ ਹੱਥ ਆਜ਼ਾਦ ਹੋਏ ਫਿਰਾ ਭਲਾ ਹੋਵੇ ਬਾਜ਼ੂ ਦਿਲ ਫਿਰਾ ਕਮਰ ਦਾ ਜ਼ੋਰ ਦਿਲ ਸੈਯਦਾਦਾ ਘੋੜੇ ਤੋਂ ਲਹਿਆ ਚਾਚੂ ਸੁੱਤੇ ਹੋਏ ਫਿਰਾ ਦੇ ਪੈਰਾਂ ਦੀਆਂ ਤਲੀਆਂ ਦਾ ਬੋਸਾ ਲਿਆ ਉਹ ਜਵਾਨੋ ਅੱਖ ਖੋਲੀਏ ਸਜਾਦ ਜਿੱਥੇ ਫਿਰਾ ਕਫਲ ਪਈ ਖਲੋਦਾ ਆਦੇ ਵੱਡਾ ਮਿਆ ਕਫਲ ਤੋਂ ਪਾ ਲਿਆ ਆਦੇ ਤੂੰ ਸੁੱਤੋ ਹੋਇਆ ਹਾਵੇ ਮੈਨੂੰ ਕਫਲ ਬਾਬੇ ਪਵਾਇਆ ਆਦੇ ਇਸਾਨ ਲਾ ਕਫਲ ਮੈਨੂੰ ਦੇ ਮੇਰਾ ਲਿਬਾਸ ਤੂੰ ਪਾ ਆਦੇ ਤੂੰ ਬਿਸਤਰ ਤੇ ਸਾਹਮਣੇ ਮੈਦਾਨ ਵੇਲਾ ਸੈਦਾ ਜਿਹਦਾ ਜਵਾਨਾ ਫਿਰਾ ਦੇ ਕਦਮਾਂ 'ਤੇ ਜਾਣ ਪਿਆ ਆਦੇ ਨਾ ਸਜਾਦ ਬਰਛੀ ਸੌਖੀ ਏ ਮਾਲ ਕਦੀ ਉਸ ਬਾਜ਼ਾਰ ਇਹਦੇ ਹੱਥ
ਹੱਥ ਨਾ ਫਲਾ ਯਾਰ, ਭੈਣਾਂ ਦੇ ਨਸੀਬ ਹੌਸਲੇ ਨਾਲ ਆਦੇ ਲਾ ਲਾ ਮੀਲ ਦਾ ਟੁਰੜਾ ਔਖਾ, ਸ਼ਰਾਬੀ ਦਾ ਦਰਬਾਰ ਭੈਣਾਂ ਨਾਲ ਖਲਾ ਕੇ ਯਾ ਸੈਯਦਾ, ਭਲਾ ਹੋਵੇ ਯਾਰ ਜਿਹੜੀ ਅਜ਼ਾਦਾਰਾਂ ਦੀ ਬਹਿ ਕੇ ਹੌਸਲੇ ਨਾਲ, ਜਿਹੜੀ ਅਜ਼ਾਦਾਰਾਂ ਦੀ ਹਾਲਤ ਹੈ। ਮੈਂ ਤੁਰਨ ਤੇ ਸਲਾਮ ਕਰਨ ਲੱਗਾ, ਮੈਂ ਇੱਕ ਬੰਦੀ ਆ ਫਕਤ ਦੋ 17 ਉਸਤਾਦੀ, ਆਰਾਮ ਦਾ ਵਕਤ ਆਈ ਤੁਸਾਂ ਆਲੀਆ ਦੇ ਅਕਬਰ ਦਾ ਮਾਤਮ ਕੀਤਾ, ਉਹ ਜਹਾਨੋ ਡਿੱਠਾ ਭਰਾ ਕਫਨ ਨਹੀਂ ਦੇਂਦਾ, ਅਤੇ ਜਿਹੜੀ ਤੇਰੀ ਹਾਲਤ ਹੈ, ਹਾਲਾਤ ਦੱਸੇ ਨੇ ਵਤ ਮਾਸ਼ਰ ਚ ਮੁਲਾਕਾਤ ਸੀ, ਅਤੇ ਇਹ ਗੱਲ ਲਾ ਜਿਵੇਂ ਆਖਰੀ ਵਾਰ ਸੱਜਣ ਮਿਲਦੇ ਨੇ, ਸੀਲੇ ਲਾਲ ਸੀਲਾ ਹੁੰਦਾ, ਇੱਕ ਬਏ ਦੀ ਕੰਢ ਪਿੱਛੇ ਹੱਥ ਰੁੱਝ ਵੈਂਦੇ ਨੇ, ਜਿਹੜੇ ਮਾਤਮੀ ਆਏ ਬੈਠੇ ਉਹ ਹੱਥ ਸਰ ਤੇ ਲੈ ਆਵੇ ਆਏ, ਮਾਤਮ ਦੀ ਸਦਾ ਸੁਣਵੇ ਆਏ, ਮਾਂ ਬਾਵਾਂ ਵੇਖਿਆ ਫੁੱਫੀਆਂ ਵੇਖਿਆ, ਪਤਾ ਨਾ ਪਿਆ ਲੱਗਦਾ ਚਾਚਾ ਇਲਾ ਚ ਸਜਾਦ ਕਿਹੜਾ ਹੈ, ਇਲਾ ਚ ਅਕਬਰ ਕਿਹੜਾ ਹੈ, ਬੀਬੀਆਂ ਸਮਝਾਏ ਜਿਵੇਂ ਗੱਲ ਲੱਗ ਕੇ ਖੜੇ ਰਹਿੰਦੇ ਨਾ, ਭਾਈ ਮੁਬੱਚਰ ਕੋਈ ਇੱਕ ਬਿਰਾ ਮਰ ਨਾ ਜਾਵੇ, ਬਜ਼ੁਰਗ ਪੜਦੇ ਆਏ ਮਾਵਾਂ ਛੁੜੇਂਦੀਆਂ ਲਈ ਛੁੜੇਂਦੇ, ਚਾਚੀਆਂ ਛੁੜੇਂਦੀਆਂ ਲਈ ਛੁੜੇਂਦੇ, ਉਹ ਜਿਹੜੇ ਭੈਣਾਂ ਦੇ ਫਿਰਾ ਬੈਠੇ ਹੋ ਭੈਣੀ ਦੇ ਦਿਲ ਨਾਜ਼ ਕਹਿੰਦੇ ਨਾ, 4 ਸਾਲਾਂ ਦੀ ਜ਼ਹਰਾ ਅਲੀ ਅਕਬਰ ਦੀ ਛੋਟੀ ਭੈਣ ਜੈ ਚਾਦਰ ਲਹਾਈਏ ਖੈਮੇ ਦੇ ਦਰਵਾਜ਼ੇ ਤੇ ਆ ਗਈ ਹੈ, ਅਦੀਏ ਬਾਬਾ ਜਲਦੀ ਆ ਓ ਯਾ ਸਜਾਦ ਮਾਰਵੇ, ਭਲਾ ਹੋਵੇ ਮੈਂ ਨੌਕਰਾਂ ਮੈਂ ਨੌਕਰਾਂ ਤਕਮੀਲੇ ਮਜਲਸ ਮੇਰੇ ਬਾਦ ਮੇਰਾ ਭਤੀਜਾ ਉਸਨੂੰ ਆਪਣਾ, ਮੈਂ ਸਲਾਮ ਕਰਨ ਲੱਗਾ ਲਾਲਾ ਜਿਹੜੀ ਗਰਮੀ ਹੈ ਮੈਂ ਆਪਣੇ ਤੇ ਜਬਰ ਕਰਕੇ ਖੜਾ ਪੜਨਾ, ਤੁਹਾਡੇ ਜਜ਼ਬਾਤ ਦੀ ਵੀ ਕਦਰ ਹੈ, ਬਸ ਇਹੋ ਜਿਹੀ ਗਰਮੀ ਹੈ ਜਿਤਨੀ ਦੇਰ ਬੰਦੇ ਆਪਣੇ ਜਨਾਜ਼ੇ ਤੇ ਨਹੀਂ ਰੋਂਦੇ, ਉਸਤਾਦ ਜੀ ਖੁਸ਼ਾਮਤ ਨਹੀਂ ਜਿਤਨੀ ਦੇਰ ਬੰਦੇ ਅਲੀ ਅਕਬਰ ਦੀ ਤਿਆਰੀ ਤੇ ਮਾਤਮ ਕੀਤਾ ਹੈ, ਧੀ ਸਜਿਆ ਸ਼ਬੀਰ ਖੈਮੇ ਚ ਆਇਆ ਹੈ, ਇੱਕ ਹੱਥ ਅਲੀ ਅਕਬਰ ਦੇ ਸੀਨੇ ਤੇ ਰੱਖਿਆ ਹੈ, ਦੂਆ ਸਜਾਦ ਦੇ ਸੀਨੇ ਤੇ ਰੱਖਿਆ ਹੈ, ਅਮਾਮਾ ਗੱਲੇ ਚ ਆਇਆ ਹੈ, ਦਾੜੀ ਸਫੈਦ ਹੋਣ ਲੱਗ ਗਈ ਹੈ, ਆਧਾ ਹੱਥ ਛੋੜੋ ਮੇਰੀ ਆਪਣੀ ਕਿਸਮਤ ਤੇਰਾ ਹੱਥ ਸਰ ਤੇ ਨਜ਼ਰ ਆਵੇ, ਆਦਾ ਅਕਬਰ ਲਾਲ ਵਨ ਮੈਦਾਨ 9 ਲੱਖ ਹੱਸਦਾ ਖੜਾ, ਹੁਣ ਬਦਮਾਸ ਦਾਲੇ ਖੜੇ ਦੇ ਦੇ, ਮੈਂ ਸੌਖਾ ਪੜਾ ਤੈਂ ਸੌਖਾ ਸੁਣਿਆ ਹੈ, ਜਲੇ ਹੱਥ ਮਾਤਮ ਦੀ ਲਕੀਰ ਇਹ ਅਲਮ ਤੇ ਮੇਰਾ ਹੱਥ, ਜੈ ਅਲਮਾ ਲੈ ਲੋ ਇੱਕ ਦਫਾ ਟੋਰਾ, ਜੈ ਕਾਸਿਮ ਲੋ ਇੱਕ ਦਫਾ ਟੋਰਾ, ਜੈ ਆਲੀਆ ਦੀ ਜੋੜੀ ਇੱਕ ਦਫਾ ਟੋਰੀ ਹੈ, ਉਹਨੂੰ ਆਪਣਾ ਅਕਬਰ 17 ਦਫਾ ਟੋਰਨਾ ਪੈ ਗਿਆ, ਇਦੋ ਟੁਰੇ ਦਾ ਵਤ ਨਾਲ ਬਾਜ ਪਾਉਂਦਾ, ਹੁਸੈਨ ਭਜਦਾ ਜਣ ਪਾਉਂਦਾ, ਆਦੇ ਬਾਬਾ ਯਾ ਟੋਰ ਨਹੀਂ ਯਾ ਮੇਰੇ ਨਾਲ ਨਾ ਦੌੜ, ਅਮਾਮਾ ਲਾ ਕੇ ਖੜਾ ਆਦੇ ਟੋਰ ਵਾਂਝ ਅਕਬਰ ਮੇਰੀ ਲੇਪ ਵੈਸੇ